ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਆਗਮਨ ਚੂਨਾ ਮੰਡੀ ਲਾਹੌਰ ਵਿਖੇ ਪਿਤਾ ਹਰਦਾਸ ਜੀ ਅਤੇ ਮਾਤਾ ਅਨੂਪੀ ਜੀ ਦੇ ਗ੍ਰਹਿ ਵਿਖੇ ਸੰਨ 1534 ਨੂੰ ਹੋਇਆ। ਮਾਤਾ ਪਿਤਾ ਨੇ ਬੜੇ ਪ੍ਰੇਮ ਨਾਲ ਆਪ ਜੀ ਦਾ ਨਾਮ ਜੇਠਾ ਰੱਖਿਆ। ਅਜੇ ਆਪ ਜੀ 3 ਸਾਲ ਦੇ ਹੀ ਸਨ ਜਦੋਂ ਆਪ ਜੀ ਦੇ ਮਾਤਾ ਜੀ ਚੜ੍ਹਾਈ ਕਰ ਗਏ ਅਤੇ ਜਦੋਂ ਆਪ ਜੀ 7 ਸਾਲ ਦੇ ਹੋਏ ਉਦੋਂ ਪਿਤਾ ਜੀ ਵੀ ਅਕਾਲ ਚਲਾਣਾ ਕਰ ਗਏ। ਘਰ ਦੀ ਆਰਥਿਕ ਸਥਿਤੀ ਬਹੁਤ ਵਿਗੜ ਚੁੱਕੀ ਸੀ। ਖਾਣ ਪੀਣ ਲਈ ਇੱਕ ਸਮੇਂ ਦਾ ਪ੍ਰਸ਼ਾਦਾ ਮਿਲਣਾ ਵੀ ਔਖਾ ਹੋ ਗਿਆ। ਸਾਰੇ ਰਿਸ਼ਤੇਦਾਰ ਅਤੇ ਸਾਕ ਸੰਬੰਧੀਆਂ ਨੇ ਸਾਥ ਛੱਡ ਦਿੱਤਾ ਤੇ ਮੂੰਹ ਫੇਰ ਲਿਆ। ਇਹ ਸਭ ਦੇਖ ਕੇ ਆਪ ਜੀ ਦੇ ਨਾਨੀ ਜੀ ਆਪ ਜੀ ਨੂੰ ਆਪਣੇ ਨਾਲ ਆਪਣੇ ਘਰ ਲੈ ਗਏ। ਇੱਥੇ ਭਾਈ ਜੇਠਾ ਜੀ ਆਪਣੇ ਨਾਨੀ ਜੀ ਨਾਲ ਰਹਿਣ ਲੱਗ ਗਏ ਤੇ ਨਾਨੀ ਜੀ ਨੇ ਭਾਈ ਜੇਠਾ ਜੀ ਨੂੰ ਘੁੰਗੜੀਆਂ ਬਣਾ ਕੇ ਦੇਣੀਆਂ ਜੋ ਭਾਈ ਜੇਠਾ ਜੀ ਲਾਹੌਰ ਦੇ ਬਾਜ਼ਾਰ ਵਿੱਚ ਫੇਰੀ ਲਾ ਕੇ ਤੇ ਉੱਚੀ ਸਾਰੀ ਹੌਂਕਾ ਦੇ ਕੇ ਵੇਚਦੇ ਸਨ। ਇਸ ਦੇ ਨਾਲ ਘਰ ਦਾ ਗੁਜ਼ਾਰਾ ਹੁੰਦਾ ਸੀ। ਕੁਝ ਚਿਰ ਮਗਰੋਂ ਨਾਨੀ ਜੀ ਆਪ ਜੀ ਨੂੰ ਆਪਣੇ ਨਾਲ ਪਿੰਡ ਬਸਰਕੇ ਜੋ ਅੰਮ੍ਰਿਤਸਰ ਦੇ ਲਾਗੇ ਹੈ ਉੱਥੇ ਲੈ ਆਏ ਤੇ ਉੱਥੇ ਵੀ ਆਪ ਜੀ ਨੇ ਘੁੰਗਣੀਆਂ ਵੇਚਣੀਆਂ ਤੇ ਘਰ ਦਾ ਗੁਜ਼ਾਰਾ ਚੱਲਣਾ। ਭਾਈ ਜੇਠਾ ਜੀ ਘੁੰਗਣੀਆਂ ਵੇਚਣ ਦੇ ਨਾਲ ਆਲੇ ਦੁਆਲੇ ਦੇ ਪਰਮਾਰਥੀ ਪੁਰਖਾਂ ਦੀ ਸੰਗਤ ਮਾਣ ਕੇ ਵੀ ਬੜੇ ਖੁਸ਼ ਹੁੰਦੇ ਸਨ। ਇੱਕ ਦਿਨ ਭਾਈ ਜੇਠਾ ਜੀ ਦੇਖਦੇ ਹਨ ਕੁਝ ਸੰਗਤ ਬਸਰਕੇ ਤੋਂ ਹੁੰਦੇ ਹੋਏ ਗੋਵਿੰਦਵਾਲ ਸਾਹਿਬ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਸ਼ਨਾਂ ਲਈ ਜਾ ਰਹੀ ਸੀ। ਇਹ ਦੇਖਦਿਆਂ ਮਨ ਵਿੱਚ ਚਾਅ ਉੱਠਿਆ ਤੇ ਸੰਗਤ ਨਾਲ ਹੋ ਤੁਰੇ। ਗੋਵਿੰਦਵਾਲ ਸਾਹਿਬ ਗੁਰੂ ਪਾਤਸ਼ਾਹ ਦੇ ਦਰਸ਼ਨ ਕਰਕੇ ਭਾਈ ਜੇਠਾ ਜੀ ਇੰਨੇ ਨਿਹਾਲ ਹੋਏ ਕਿ ਕੁਝ ਚਿਰ ਗੁਰੂ ਜੀ ਕੋਲ ਰਹਿਣ ਦਾ ਫੈਸਲਾ ਕਰ ਲਿਆ। ਫੇਰ ਜਿਸ ਟੋਕਰੀ ਨਾਲ ਕਦੇ ਲਾਹੌਰ ਦੇ ਬਾਜ਼ਾਰਾਂ ਵਿੱਚ ਘੁੰਮ ਕੇ ਘੁੰਗੜੀਆਂ ਵੇਚਦੇ ਸਨ, ਅੱਜ ਉਸੇ ਟੋਕਰੀ ਨਾਲ ਆਪ ਜੀ ਗੋਇੰਦਵਾਲ ਸਾਹਿਬ ਵਿਖੇ ਇੱਟਾਂ ਤੇ ਮਿੱਟੀ ਢੋ ਕੇ ਉੱਥੇ ਚੱਲ ਰਹੀ ਉਸਾਰੀ ਦੀ ਸੇਵਾ ਵਿੱਚ ਆਪਣਾ ਯੋਗਦਾਨ ਪਾਇਆ। ਕੁਝ ਚਿਰ ਮਗਰੋਂ ਆਪ ਜੀ ਦੇ ਨਾਨੀ ਜੀ ਵੀ ਅਕਾਲ ਚਲਾਣਾ ਕਰ ਗਏ। ਇਹ ਦੇਖਦਿਆਂ ਨਿਥਾਵਿਆਂ ਦੇ ਥਾਂ ਗੁਰੂ ਅਮਰਦਾਸ ਜੀ ਨੇ ਆਪ ਨੂੰ ਆਪਣੇ ਕੋਲ ਹੀ ਰੱਖ ਲਿਆ ਤੇ ਆਪ ਜੀ ਸਾਰਾ ਸਮਾਂ ਗੁਰੂ ਸਾਹਿਬ ਜੀ ਦੇ ਨੇੜੇ ਹੀ ਰਹਿੰਦੇ ਸਨ। ਭਾਈ ਜੇਠਾ ਜੀ ਉੱਥੇ ਰਹਿ ਕੇ ਆਈ ਹੋਈ ਸੰਗਤ ਦੀ ਸੇਵਾ ਕਰਦੇ, ਅੰਮ੍ਰਿਤ ਵੇਲੇ ਦਰਬਾਰ ਵਿੱਚ ਵਿਛਾਈ ਕਰਦੇ। ਜਦੋਂ ਸੰਗਤ ਦਰਬਾਰ ਵਿੱਚ ਕੀਰਤਨ ਸੁਣਦੀ, ਆਪ ਜੀ ਉਦੋਂ ਉਹਨਾਂ ਲਈ ਲੰਗਰ ਤਿਆਰ ਕਰਦੇ। ਜਦੋਂ ਸੰਗਤ ਲੰਗਰ ਛਕ ਕੇ ਚਲੀ ਜਾਂਦੀ, ਆਪ ਜੀ ਉਦੋਂ ਸਾਰੇ ਜੂਠੇ ਭਾਂਡੇ ਮਾਂਜਦੇ ਸਨ, ਸੰਗਤ ਦੇ ਜੋੜੇ ਝਾੜਦੇ ਸਨ, ਆਈ ਹੋਈ ਸੰਗਤ ਲਈ ਪਾਣੀ ਭਰਦੇ ਸਨ। ਇੱਥੋਂ ਤੱਕ ਕਿ ਜਦੋਂ ਸੰਗਤ ਆਰਾਮ ਕਰਦੀ, ਆਪ ਜੀ ਉਦੋਂ ਬਜ਼ੁਰਗਾਂ ਦੀਆਂ ਲੱਤਾਂ ਬਾਹਾਂ ਵੀ ਕੁੱਟਦੇ ਸਨ। ਭਾਈ ਜੇਠਾ ਜੀ ਸੇਵਾ ਅਤੇ ਸਿਮਰਨ ਭਗਤੀ ਵਿੱਚ ਇੰਨੇ ਲੀਨ ਰਹਿੰਦੇ ਕਿ ਸੇਵਾ ਹੀ ਉਹਨਾਂ ਦੇ ਜੀਵਨ ਦਾ ਉੱਤਮ ਮਨੋਰਥ ਬਣ ਗਿਆ। ਸਮਾਂ ਬੀਤਦਾ ਗਿਆ। ਭਾਈ ਜੇਠਾ ਜੀ ਦਾ ਜੀਵਨ ਸੰਗਤ ਦੀ ਸੇਵਾ ਕਰਦਿਆਂ ਹੋਰ ਉੱਚਾ ਸੁੱਚਾ ਹੋ ਗਿਆ। ਭਾਈ ਜੇਠਾ ਜੀ ਵਰਗੇ ਹੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਸਭ ਤੋਂ ਛੋਟੀ ਸੰਤਾਨ ਬੀਬੀ ਭਾਨੀ ਜੀ ਵੀ ਸਨ। ਬੀਬੀ ਭਾਨੀ ਜੀ ਦਾ ਜਨਮ ਪਿੰਡ ਬਸਰਕੇ ਵਿਖੇ ਹੀ ਹੋਇਆ ਸੀ। ਬੀਬੀ ਜੀ ਭਾਵ ਭਗਤੀ ਦਾ ਰੂਪ ਸਨ। ਦਿਨ ਰਾਤ ਪਿਤਾ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਜਾਂ ਲੰਗਰ ਦੀ ਸੇਵਾ ਵਿੱਚ ਜੁਟੇ ਰਹਿਣਾ। ਲੰਗਰ ਦੀ ਰਸਦ ਅਤੇ ਗੁਰੂ ਕੇ ਲੰਗਰ ਵਿੱਚ ਕੀ ਤਿਆਰ ਹੋਣਾ, ਇਹ ਸੇਵਾ ਵੀ
ਬੀਬੀ ਭਾਨੀ ਜੀ ਦੀ ਸੀ। ਇੱਕ ਵਾਰ ਅੰਮ੍ਰਿਤ ਵੇਲੇ ਬੀਬੀ ਜੀ ਨੇ ਵੇਖਿਆ ਮਹਾਰਾਜ ਦੀ ਚੌਂਕੀ ਦਾ ਪਾਵਾ ਟੁੱਟ ਚੱਲਿਆ ਹੈ। ਬੀਬੀ ਜੀ ਨੇ ਉਸੇ ਵੇਲੇ ਆਪਣਾ ਪੈਰ ਚੌਂਕੇ ਹੇਠ ਦੇ ਦਿੱਤਾ ਤਾਂ ਜੋ ਗੁਰੂ ਪਿਤਾ ਦੇ ਨੇਮ ਵਿੱਚ ਵਿਘਨ ਨਾ ਪੈ ਜਾਏ। ਜਦੋਂ ਖੂਨ ਦੀ ਧਾਰ ਤੇਜ਼ ਹੋਈ, ਗੁਰੂ ਸਾਹਿਬ ਦੇ ਨੇਤਰ ਖੁੱਲ ਗਏ। ਬੀਬੀ ਭਾਨੀ ਜੀ ਵੱਲ ਵੇਖਿਆ ਕਿ ਪਿਆਰੀ ਬੇਟੀ ਦੇ ਪੈਰਾਂ ਵਿੱਚੋਂ ਖੂਨ ਦੀ ਧਾਰਾ ਵਗ ਰਹੀ ਹੈ, ਪਰ ਉਹ ਪ੍ਰੇਮ ਅਤੇ ਧੀਰਜ ਦੀ ਮੂਰਤ ਅਡੋਲ ਹੈ। ਆਪ ਜੀ ਨੇ ਪ੍ਰਸੰਨ ਹੋ ਕੇ ਬੇਅੰਤ ਅਸੀਸਾਂ ਬਖਸ਼ੀਆਂ ਤੇ ਨਾਲ ਹੀ ਬੀਬੀ ਭਾਨੀ ਜੀ ਨੂੰ ਕਿਹਾ ਕਿ ਆਪ ਦੀ ਕੁਲ ਬਹੁਤ ਵਧੇਗੀ ਤੇ ਜਗਤ ਵਿੱਚ ਚਾਨਣ ਦਾ ਮੁਨਾਰਾ ਬਣੇਗੀ। ਪਾਤਸ਼ਾਹ ਜੀ ਦਾ ਬਚਨ ਅਟਲ ਤੇ ਸੱਚ ਸੀ। ਜਦੋਂ ਬੀਬੀ ਭਾਨੀ ਜੀ ਦੀ ਉਮਰ ਵਿਆਹੁਣ ਯੋਗ ਹੋਈ ਤਾਂ ਮਾਤਾ ਜੀ ਨੇ ਗੁਰੂ ਸਾਹਿਬ ਜੀ ਕੋਲ ਆ ਕੇ ਬੇਨਤੀ ਕੀਤੀ, ਪਿਆਰੀ ਪੁੱਤਰੀ ਲਈ ਹੁਣ ਯੋਗ ਵਰ ਚਾਹੀਦਾ ਹੈ। ਗੁਰੂ ਅਮਰਦਾਸ ਜੀ ਨੇ ਬੀਬੀ ਭਾਨੀ ਜੀ ਦੇ ਮਾਤਾ ਜੀ ਨੂੰ ਪੁੱਛਿਆ ਕਿ ਆਪ ਜੀ ਦੇ ਅਨੁਸਾਰ ਬੀਬੀ ਭਾਨੀ ਜੀ ਦਾ ਵਰ ਕਿਹੋ ਜਿਹਾ ਹੋਣਾ ਚਾਹੀਦਾ ਹੈ। ਤਾਂ ਮਾਤਾ ਜੀ ਨੇ ਉਸ ਸਮੇਂ ਭਾਈ ਜੇਠਾ ਜੀ ਵੱਲ ਵੇਖਿਆ ਜੋ ਉਸ ਸਮੇਂ ਸੰਗਤ ਦੀ ਸੇਵਾ ਕਰ ਰਹੇ ਸਨ ਤੇ ਸਿਰ ਤੇ ਟੋਕਰੀ ਸੀ। ਮਾਤਾ ਜੀ ਨੇ ਇਸ਼ਾਰਾ ਕਰਕੇ ਕਿਹਾ, ਇਹੋ ਜਿਹਾ ਹੋਣਾ ਚਾਹੀਦਾ ਹੈ। ਗੁਰੂ ਅਮਰਦਾਸ ਜੀ ਮੁਸਕਰਾਏ ਤੇ ਆਖਿਆ, ਇਹੋ ਜਿਹਾ ਤਾਂ ਫਿਰ ਇਹ ਹੀ ਹੈ। ਅੱਗੋਂ ਮਾਤਾ ਜੀ ਆਖਦੇ ਹਨ ਤੇ ਫਿਰ ਦੇਰ ਕਿਸ ਗੱਲ ਦੀ, ਆਪ ਇਸ ਸੁਚੱਜੇ ਕਾਰਜ ਨੂੰ ਅੱਗੇ ਵਧਾਓ। ਇਸ ਤੋਂ ਬਾਅਦ ਭਾਈ ਜੇਠਾ ਜੀ ਅਤੇ ਬੀਬੀ ਭਾਨੀ ਜੀ ਦਾ ਆਨੰਦ ਕਾਰਜ ਤੈਅ ਹੋ ਗਿਆ। ਉਸ ਸਮੇਂ ਆਪ ਜੀ ਦੀ ਉਮਰ ਲਗਭਗ 20 ਸਾਲ ਸੀ। ਬੀਬੀ ਭਾਨੀ ਜੀ ਆਨੰਦ ਕਾਰਜ ਤੋਂ ਬਾਅਦ ਵੀ ਗੁਰੂ ਪਿਤਾ ਗੁਰੂ ਅਮਰਦਾਸ ਜੀ ਦੀ ਸੇਵਾ ਕਰਨ ਨੂੰ ਪਹਿਲ ਦਿੰਦੇ ਸਨ। ਉਹ ਇੱਕ ਪਲ ਲਈ ਵੀ ਗੁਰੂ ਸਾਹਿਬ ਜੀ ਦੀ ਸੇਵਾ ਤੋਂ ਅਵੇਸਲੇ ਨਹੀਂ ਹੁੰਦੇ ਸਨ। ਕੁਝ ਸਮੇਂ ਬਾਅਦ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗੋਇੰਦਵਾਲ ਸਾਹਿਬ ਵਿਖੇ ਬੌਲੀ ਦੀ ਸੇਵਾ ਆਰੰਭ ਕੀਤੀ। ਆਪ ਦੋਨਾਂ ਨੇ ਉੱਥੇ ਸਾਰੀ ਸੇਵਾ ਸਾਂਭੀ। ਇੱਕ ਵਾਰ ਲਾਹੌਰ ਤੋਂ ਕੁਝ ਸੰਗਤ ਆਈ ਸੀ। ਉਹਨਾਂ ਵਿੱਚ ਭਾਈ ਜੇਠਾ ਜੀ ਦੇ ਸਾਕ ਸੰਬੰਧੀ ਵੀ ਸਨ। ਉਹਨਾਂ ਨੇ ਭਾਈ ਜੇਠਾ ਜੀ ਨੂੰ ਮਿਲਣ ਬਾਰੇ ਸੋਚਿਆ। ਭਾਈ ਜੇਠਾ ਜੀ ਉਦੋਂ ਬੌਲੀ ਦੀ ਸੇਵਾ ਕਰ ਰਹੇ ਸੀ ਤੇ ਸਾਰੇ ਕੱਪੜੇ ਚਿੱਕੜ ਨਾਲ ਲਿਬੜੇ ਹੋਏ ਸਨ। ਆਪ ਜੀ ਨੂੰ ਵੇਖ ਕੇ ਰਿਸ਼ਤੇਦਾਰ ਕਹਿਣ ਲੱਗੇ, ਜੇਠਿਆ ਤੂੰ ਇਹ ਕੀ ਹਾਲ ਬਣਾਇਆ ਹੋਇਆ ਹੈ? ਤੂੰ ਤੇ ਸਾਡੇ ਕੁਲ ਦੀ ਇੱਜ਼ਤ ਰੋਲ ਦਿੱਤੀ। ਨਾਲ ਹੀ ਹੋਰ ਵੀ ਬੋਲ ਕਬੋਲ ਬੋਲੇ। ਗੁਰੂ ਅਮਰਦਾਸ ਜੀ ਤਾਂ ਆਪਣੇ ਜਵਾਈ ਕੋਲੋਂ ਚਿੱਕੜ ਦੇ ਟੋਕਰੇ ਚੁਕਵਾ ਰਹੇ ਨੇ। ਇਹ ਸਾਰੀ ਵਾਰਤਾ ਦਾ ਗੁਰੂ ਸਾਹਿਬ ਜੀ ਨੂੰ ਪਤਾ ਲੱਗਾ ਤੇ ਫਿਰ ਸੱਚੇ ਪਾਤਸ਼ਾਹ ਜੀ ਆਪ ਉੱਥੇ ਪਹੁੰਚੇ ਅਤੇ ਬੜੇ ਪ੍ਰੇਮ ਨਾਲ ਸਭ ਨੂੰ ਸਮਝਾਇਆ ਤੇ ਕਿਹਾ ਕਿ ਭਲਿਓ ਲੋਕੋ, ਭਾਈ ਜੇਠਾ ਜੀ ਕੁਲ ਨੂੰ ਬਦਨਾਮ ਨਹੀਂ ਕਰ ਰਹੇ। ਉਹਨਾਂ ਤਾਂ ਸਗੋਂ ਆਪਣੇ ਸਿਰ ਤੇ ਚਿੱਕੜ ਤੇ ਟੋਕਰੇ ਢੋ ਢੋ ਕੇ ਤੁਹਾਡੀ ਸਾਰੀ ਕੁਲ ਦੀ ਮੈਲ ਲਾ ਦੇਣੀ ਹੈ। ਇਹ ਸਭ ਵਾਕਿਆ ਵਰਤਣ ਤੋਂ ਬਾਅਦ ਭਾਈ ਜੇਠਾ ਜੀ ਆਪਣੇ ਰਿਸ਼ਤੇਦਾਰਾਂ ਦੀ ਇਸ ਗਲਤੀ ਲਈ ਮਾਫੀ ਮੰਗਣ ਲੱਗ ਗਏ ਤੇ ਚਰਨ ਫੜ ਕੇ ਕਿਹਾ ਕਿ ਸੱਚੇ ਪਾਤਸ਼ਾਹ ਉਹ ਅਣਜਾਣ ਨੇ, ਉਹਨਾਂ ਨੂੰ ਬਖਸ਼ ਦਿਓ। ਉਹ ਗੁਰੂ ਘਰ ਦੀ ਵਡਿਆਈ ਨੂੰ ਨਹੀਂ ਸਮਝ ਸਕਦੇ। ਸੱਚੇ ਪਾਤਸ਼ਾਹ ਨੇ ਸਭ ਨੂੰ ਸਤਿਕਾਰ ਨਾਲ ਬਿਠਾ ਕੇ ਪ੍ਰਸ਼ਾਦਾ ਛਕਾਇਆ ਤੇ ਇਹ ਸਭ ਦੇਖ ਭਾਈ ਜੇਠਾ ਜੀ ਦੇ ਰਿਸ਼ਤੇਦਾਰ ਨਿਸ਼ਚਿੰਤ ਹੋਏ ਅਤੇ ਆਪਣੀ ਭੁੱਲ ਬਖਸ਼ਾਈ। ਸੋਈ ਰਾਮਦਾਸ ਗੁਰ
बलपण सोई रामदास गुर बलपण। मिल संगत तन तन करो, मिल संगत तन तन करो, सोई रामदास गुर बलपण। सोई रामदास गुर बलपण, तन तन करो। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਸਿੱਖ ਇਤਿਹਾਸ ਇੱਕ ਨਵੇਂ ਤੇ ਇੰਟਰਸਟਿੰਗ ਰੂਪ ਵਿੱਚ। ਸਾਡੀ ਇਸ ਸੇਵਾ ਨੂੰ ਸਪੋਰਟ ਕਰਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਬਟਨ ਦਬਾਉਣਾ ਨਾ ਭੁੱਲਿਓ। ਜੇ ਤੁਹਾਨੂੰ ਸਾਡੀ ਵੀਡੀਓਜ਼ ਅੱਛੀ ਲੱਗਦੀ ਹੈ ਤੇ ਇਹਨੂੰ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਕਰੋ।